ਪਾਕਿਸਤਾਨ ਵਿੱਚ ਟੈਟੇਰੀ ਕੀਤੀ ਗਈ ਹਵੇਲੀ ਦਾ ਸੱਚ ਆ ਰਿਹਾ ਸਾਹਮਣੇ। ਇਸ ਹਵੇਲੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਨਹੀਂ ਕੋਈ ਸੰਬੰਧ। ਝੂਠੀਆਂ ਖਬਰਾਂ ਦੇ ਫੈਲਾਅ ਨੇ ਗਰਮਾਇਆ ਮਾਹੌਲ। ਭਾਰਤ ਪਾਕ ਇਤਿਹਾਸਕਾਰ ਤੇ ਮਹੱਤਵਾਰ ਦੱਸ ਰਹੇ ਝੂਠੇ ਮੀਡੀਆ ਦੀ ਕੋਝੀ ਹਰਕਤ। ਪਾਕਿਸਤਾਨ ਦੇ ਜ਼ਿਲ੍ਹਾ ਨਾਰੋਵਾਲ ਦੇ ਪਿੰਡ ਬਾਠਾਂਵਾਲਾ ਵਿੱਚ ਢਹਿ ਚੁੱਕੀ ਇੱਕ ਪੁਰਾਣੀ ਸਿੱਖ ਹਵੇਲੀ ਨੂੰ ਗੁਰੂ ਨਾਨਕ ਮਹਿਲ ਦੱਸ ਕੇ ਮੀਡੀਆ ਤੇ ਕੀਤੇ ਜਾ ਰਹੇ ਪ੍ਰਚਾਰ ਨੂੰ ਲੈ ਕੇ ਹਵੇਲੀ ਦੇ ਅਸਲ ਮਾਲਕਾਂ ਦੇ ਵਾਰਸਾਂ ਅਤੇ ਇਤਿਹਾਸ ਦੇ ਜਾਣਕਾਰਾਂ ਨੇ ਵੱਡੀ ਨਾਰਾਜ਼ਗੀ ਜਤਾਈ ਹੈ। ਦਰਅਸਲ ਬੀਤੇ ਦਿਨ ਪਾਕਿਸਤਾਨ ਦੇ ਮਸ਼ਹੂਰ ਅੰਗਰੇਜ਼ੀ ਅਖ਼ਬਾਰ ਵੱਲੋਂ ਇਸ ਬਾਰੇ ਖਬਰ ਪ੍ਰਕਾਸ਼ਿਤ ਕਰਕੇ ਦਾਅਵਾ ਕੀਤਾ ਗਿਆ ਸੀ ਕਿ ਉਕਤ ਹਵੇਲੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਅਤੇ ਇਸ 4 ਮੰਜ਼ਿਲਾ ਇਮਾਰਤ ਨੂੰ ਪਾਕ ਦੇ ਮਹਿਕਮਾ ਔਕਾਫ ਦੇ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਢਾਹੇ ਜਾਣ ਉਪਰੰਤ ਇਸ ਵਿੱਚ ਲੱਗੀਆਂ ਮਹਿੰਗੀ ਲੱਕੜੀ ਦੀਆਂ ਬਣੀਆਂ ਖਿੜਕੀਆਂ ਅਤੇ ਦਰਵਾਜ਼ਿਆਂ ਨੂੰ ਵੇਚਿਆ ਜਾ ਚੁੱਕਾ ਹੈ। ਇਸ ਤੋਂ ਬਾਅਦ ਦੇਸ਼ ਵਿਦੇਸ਼ ਦੇ ਮੀਡੀਆ ਵੱਲੋਂ ਬਿਨਾਂ ਇਸ ਮਾਮਲੇ ਦੀ ਜਾਂਚ ਕੀਤੇ ਇਸ ਨੂੰ ਹੋਰ ਵਧਾ ਚੜਾ ਕੇ ਪ੍ਰਕਾਸ਼ਿਤ ਕੀਤਾ ਗਿਆ, ਜਿਸ ਨੂੰ ਲੈ ਕੇ ਵੱਖ ਵੱਖ ਧਾਰਮਿਕ ਜਥੇਬੰਦੀਆਂ ਵੱਲੋਂ ਇਸ ਕਾਰਵਾਈ ਲਈ ਪਾਕਿਸਤਾਨ ਨੂੰ ਦੋਸ਼ੀ ਠਹਿਰਾਉਂਦੇ ਹੋਏ ਤਿੱਖੇ ਸ਼ਬਦਾਂ ਵਿੱਚ ਲਗਾਤਾਰ ਨਿੰਦਾ ਵੀ ਕੀਤੀ ਜਾ ਰਹੀ ਹੈ। ਜਦਕਿ ਇਕੱਲੇ ਅਜੀਤ ਅਖ਼ਬਾਰ ਵੱਲੋਂ ਹੀ ਇਸ ਮਾਮਲੇ ਨੂੰ ਲੈ ਕੇ ਪਾਕਿਸਤਾਨੀ ਇਤਿਹਾਸਕਾਰਾਂ, ਨਾਰੋਵਾਲ ਜ਼ਿਲ੍ਹਾ ਪ੍ਰਸ਼ਾਸਨ ਅਤੇ ਔਕਾਫ ਬੋਰਡ ਦੇ ਅਧਿਕਾਰੀਆਂ ਆਦਿ ਨਾਲ ਗੱਲਬਾਤ ਕਰਨ ਉਪਰੰਤ ਖਬਰ ਨੂੰ ਪ੍ਰਕਾਸ਼ਿਤ ਕੀਤਾ ਗਿਆ। ਇਸ ਖਬਰ ਦੇ ਪ੍ਰਕਾਸ਼ਿਤ ਹੋਣ ਤੋਂ ਬਾਅਦ ਸਾਹਮਣੇ ਆਏ ਹਵੇਲੀ ਦੇ ਅਸਲ ਮਾਲਕਾਂ ਦੇ ਵਾਰਸਾਂ ਨੰਬਰਦਾਰ ਸਰਦਾਰ ਗੁਰਨਾਮ ਸਿੰਘ ਭਿੰਡਰ ਜਿਨ੍ਹਾਂ ਦੀ ਉਮਰ 87 ਸਾਲ ਹੈ ਅਤੇ ਸਰਦਾਰ ਜਸਵੰਤ ਸਿੰਘ ਭਿੰਡਰ ਜਿਨ੍ਹਾਂ ਦੀ ਉਮਰ 76 ਸਾਲ ਹੈ, ਉਹਨਾਂ ਦੇ ਪੁੱਤਰ ਸਰਦਾਰ ਬਲਵੰਤ ਸਿੰਘ ਭਿੰਡਰ ਨਿਵਾਸੀ ਅਜਨਾਲਾ ਨੇ ਅਜੀਤ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਬਾਠਾਂਵਾਲਾ ਵਿਚਲੀ ਉਕਤ ਸ਼ਾਹਾਨਾ ਹਵੇਲੀ ਨਾਲ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਦਾ ਕੋਈ ਸੰਬੰਧ ਨਹੀਂ ਹੈ ਅਤੇ ਲਗਭਗ 2 ਸਦੀਆਂ ਪੁਰਾਣੀ ਇਸ ਹਵੇਲੀ ਨੂੰ ਸ਼ੁਰੂ ਤੋਂ ਸਰਦਾਰਾਂ ਦੀ ਹਵੇਲੀ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਰਿਹਾ ਹੈ। ਇਸ ਹਵੇਲੀ ਦੇ ਅਸਲ ਮਾਲਕਾਂ ਵਿੱਚੋਂ ਇੱਕ ਦਾ ਨਾਮ ਸਰਦਾਰ ਸਾਧੂ ਸਿੰਘ ਭਿੰਡਰ ਅਤੇ ਦੂਜੇ ਦਾ ਨਾਮ ਸਰਦਾਰ ਨਾਨਕ ਸਿੰਘ ਭਿੰਡਰ ਦੱਸਿਆ ਜਾ ਰਿਹਾ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਜ਼ਦੀਕੀ ਰਿਸ਼ਤੇਦਾਰਾਂ ਵਿੱਚੋਂ ਨੇ ਅਤੇ ਮਹਾਰਾਜਾ ਗੁਰਦਾਸਪੁਰ ਨੂੰ ਜਾਂਦੇ ਹੋਏ 3 ਤੋਂ 4 ਵਾਰ ਇਸ ਹਵੇਲੀ ਵਿੱਚ ਠਹਿਰੇ ਸਨ। ਸਰਦਾਰ ਗੁਰਨਾਮ ਸਿੰਘ ਭਿੰਡਰ ਨੇ ਦੱਸਿਆ ਕਿ ਹਵੇਲੀ ਤੋਂ ਥੋੜਾ ਅੱਗੇ ਪਿੰਡ ਵਾਸੀਆਂ ਵੱਲੋਂ ਬਣਾਇਆ ਗੁਰਦੁਆਰਾ ਸਿੰਘ ਸਭਾ ਬਾਠਾਂਵਾਲਾ ਵੀ ਸੀ ਅਤੇ ਇਹ ਪਿੰਡ ਹੋਰਨਾਂ ਪਿੰਡਾਂ ਦੇ ਮੁਕਾਬਲੇ ਆਧੁਨਿਕ ਢੰਗ ਨਾਲ ਉਸਾਰਿਆ ਗਿਆ ਸੀ। ਪਿੰਡ ਵਿੱਚ ਵਧੇਰੇ ਆਬਾਦੀ ਭਿੰਡਰ ਗੋਤ ਦੇ ਸਿੱਖਾਂ ਤੇ ਮੁਸਲਮਾਨਾਂ ਦੀ ਸੀ। ਉਹਨਾਂ ਇਹ ਵੀ ਦੱਸਿਆ ਕਿ ਪਿੰਡ ਬਾਠਾਂਵਾਲਾ ਵਿੱਚ ਲਗਭਗ 4 ਕਨਾਲ ਵਿੱਚ ਬਣੀ ਉਕਤ 4 ਮੰਜ਼ਿਲਾ ਹਵੇਲੀ ਦੇ ਅੰਦਰ ਪ੍ਰਕਾਸ਼ ਅਸਥਾਨ ਅਤੇ 16 ਤੋਂ ਵਧੇਰੇ ਕਮਰੇ ਮੌਜੂਦ ਸਨ ਅਤੇ ਉੱਪਰਲੀਆਂ ਮੰਜ਼ਿਲਾਂ ਤੇ ਜਾਣ ਲਈ ਚਾਰੇ ਪਾਸੇ ਪੌੜੀਆਂ ਬਣੀਆਂ ਹੋਈਆਂ ਸਨ। ਇਹ ਹਵੇਲੀ 4 ਤੋਂ 5 ਕਿਲੋਮੀਟਰ ਦੂਰ ਤੋਂ ਹੀ ਵਿਖਾਈ ਦੇ ਜਾਂਦੀ ਸੀ। ਸਰਦਾਰ ਗੁਰਨਾਮ ਸਿੰਘ ਭਿੰਡਰ ਅਤੇ ਸਰਦਾਰ ਜਸਵੰਤ ਸਿੰਘ ਭਿੰਡਰ ਸਮੇਤ ਉਕਤ ਪਰਿਵਾਰ ਦੇ ਹੋਰਨਾਂ ਮੈਂਬਰਾਂ ਨੇ ਅਜੀਤ ਵੱਲੋਂ ਪੁਖਤਾ ਢੰਗ ਨਾਲ ਉਕਤ ਹਵੇਲੀ ਦੀ ਅਸਲ ਪਹਿਚਾਣ ਜ਼ਾਹਿਰ ਕਰਨ ਅਤੇ ਰੱਖ ਰਖਾਅ ਦੀ ਕਮੀ ਦੇ ਚਲਦਿਆਂ ਢਹਿ ਜਾਣ ਦਾ ਮਾਮਲਾ ਪ੍ਰਮੁੱਖਤਾ ਨਾਲ ਸਾਹਮਣੇ ਲਿਆਉਣ ਲਈ ਧੰਨਵਾਦ ਪ੍ਰਗਟ ਕਰਦਿਆਂ ਇਹ ਅਪੀਲ ਵੀ ਕੀਤੀ ਕਿ ਇਤਿਹਾਸਕ ਤੱਥਾਂ ਨੂੰ ਜਾਣੇ ਬਗੈਰ ਦੇਸ਼ ਵਿਦੇਸ਼ ਵਿਚਲੀਆਂ ਸਿੱਖ ਯਾਦਗਾਰਾਂ ਜਾਂ ਗੁਰੂ ਧਾਮਾਂ ਬਾਰੇ ਕਿਸੇ ਕਿਸਮ ਦੀ ਕੋਈ ਤਿੱਖੀ ਬਿਆਨਬਾਜ਼ੀ ਨਾ ਕੀਤੀ ਜਾਵੇ। ਉੱਥੇ ਹੀ ਭਾਰਤ ਅਤੇ ਪਾਕਿਸਤਾਨ ਦੇ ਇਤਿਹਾਸਕਾਰਾਂ ਅਤੇ ਮੌਤਵਾਰਾਂ ਵੱਲੋਂ ਲਗਾਤਾਰ ਇਸ ਹਵੇਲੀ ਦੇ ਇਤਿਹਾਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਕਿਸੇ ਵੀ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਛਾਪਣ ਤੇ ਫੈਲਾਉਣ ਤੋਂ ਗੁਰੇਜ਼ ਕਰਨ ਦੀ ਅਪੀਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿੰਦਰਪਾਲ ਸਿੰਘ, ਮੈਂਬਰ ਪੰਜਾਬ ਅਸੈਂਬਲੀ, ਪਾਰਲੀਮਾਨੀ ਸੈਕਟਰੀ, ਮਿਨਿਸਟਰ ਆਫ ਹਿਊਮਨ ਰਾਈਟਸ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਕੱਲ੍ਹ ਤੋਂ ਇੱਕ ਸੋਸ਼ਲ ਮੀਡੀਆ ਤੇ ਔਰ ਮੁਖਤਲਿਫ ਅਖਬਾਰਾਂ ਦੇ ਵਿੱਚ ਇੱਕ ਨਿਊਜ਼ ਚੱਲੀ ਹੈ ਕਿ ਕਰਤਾਰਪੁਰ ਸਾਹਿਬ ਦੇ ਨਾਲ ਨਾਰੋਵਾਲ ਜ਼ਿਲ੍ਹਾ ਵਿਖੇ ਇੱਕ ਗੁਰੂ ਨਾਨਕ ਪੈਲਸ ਦੇ ਨਾਮ ਤੋਂ ਇੱਕ ਗੁਰਦੁਆਰੇ ਨੂੰ ਦੀ ਤੋੜ ਫੋੜ ਕੀਤੀ ਗਈ ਹੈ। ਉਹ ਬਿਲਕੁਲ ਗੁਰਦੁਆਰਾ ਨਹੀਂ ਸੀ ਔਰ ਉਹ ਗੁਰੂ ਨਾਨਕ ਪੈਲਸ ਵੀ ਨਹੀਂ ਸੀ, ਉਹ ਨਾਨਕ ਪੈਲਸ ਸੀ ਜੋ ਕਿ ਇੱਕ ਨਾਨਕ ਸਿੰਘ ਨਾਮੀ ਬੰਦੇ ਨੇ ਇੱਕ ਹਵੇਲੀ ਬਣਾਈ ਸੀ ਆਪਣੇ ਰਹਿਣ ਵਾਸਤੇ ਔਰ ਉਹ ਪਾਰਟੀਸ਼ਨ ਵੇਲੇ ਉਹ ਇੰਡੀਆ ਸ਼ਿਫਟ ਹੋ ਗਿਆ ਤੇ ਇਹਦੇ ਉੱਤੇ ਇੱਕ ਪਾਕਿਸਤਾਨੀ ਇੱਕ ਗੁਜਰ ਫੈਮਿਲੀ ਨੇ ਇਹਦੇ ਤੇ ਕਬਜ਼ਾ ਕਰ ਲਿਆ ਔਰ ਉਹਨੂੰ ਰੈਨੋਵੇਟ ਕਰਨ ਵਾਸਤੇ ਉਹਨਾਂ ਨੇ ਉਹਨੂੰ ਤੋੜਿਆ, ਲੇਕਿਨ ਗਵਰਨਮੈਂਟ ਆਫ ਪੰਜਾਬ ਨੇ, ਗਵਰਨਮੈਂਟ ਆਫ ਪਾਕਿਸਤਾਨ ਨੇ ਸਟ੍ਰਿਕਟਲੀ ਐਕਸ਼ਨ ਲੈਂਦਿਆ ਹੋਇਆ ਉਹਦੇ ਕੋਲੋਂ ਉਹ ਹਵੇਲੀ ਕਬਜ਼ੇ 'ਚ ਲੈ ਲਈਏ ਔਰ ਬਾਕੀ ਤਹਿਕੀਕਾਤ ਹੋਣ ਤੋਂ ਬਾਅਦ ਇਹਦਾ ਫੈਸਲਾ ਬਾਅਦ 'ਚ ਉਹ ਕੀਤਾ ਜਾਏਗਾ। ਲੇਕਿਨ ਜੋ ਇੱਕ ਗਲਤ ਫਹਿਮੀ ਹੈ ਕਿ ਗੁਰਦੁਆਰਾ ਸੀ ਜਾਂ ਗੁਰਧਾਮ ਸੀ, ਇਹ ਬਿਲਕੁਲ ਗਲਤ ਗੱਲ ਹੈ ਤੇ ਮੈਂ ਸਾਰੀਆਂ ਨਿਊਜ਼ ਏਜੰਸੀਆਂ ਦੀ ਚੈਨਲ ਵਿਖੇ ਬੇਨਤੀ ਕਰਨਾ ਕਿ ਨਿਊਜ਼ ਨੂੰ ਲਾਉਣ ਤੋਂ ਪਹਿਲੇ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਆ ਕਰੋ, ਕਿਉਂਕਿ ਇਹਦੇ ਨਾਲ 12 ਕਰੋੜ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਔਰ ਤੁਹਾਡੀ ਜਿਹੜੀ ਅਖਬਾਰਾਂ ਦੀ ਜਾਂ ਦੂਸਰੀ ਨਿਊਜ਼ ਚੈਨਲਾਂ ਦੀ ਵੀ ਕ੍ਰੈਡੀਬਿਲਿਟੀ ਵੀ ਘਟਦੀ ਹੈ।
ਕਿ ਜਦੋਂ ਖਬਰ ਗਲਤ ਨਿਕਲਦੀ ਹੈ ਲੇਕਿਨ ਇਹਦੇ ਨਾਲ ਬਹੁਤ ਸਾਰੇ ਫਸਾਦਾਤ ਬਹੁਤ ਸਾਰੀ ਨੈਗੇਟਿਵਿਟੀ ਪੈਦਾ ਹੋ ਜਾਂਦੀ ਹੈ ਸਾਨੂੰ ਪਿਆਰ ਮੁਹੱਬਤ ਨੂੰ ਵਧਾਉਣ ਦੀ ਲੋੜ ਹੈ ਅਸੀਂ ਪਾਕਿਸਤਾਨ ਤੇ ਹਿੰਦੁਸਤਾਨ ਤੇ ਬਾਕੀ ਜਿੱਥੇ ਜਿੱਥੇ ਵੀ ਦੁਨੀਆਂ ਦੇ ਵਿੱਚ ਸਿੱਖ ਵੱਸਦੇ ਨੇ ਜਾਂ ਦੁਨੀਆਂ ਦੇ ਵਿੱਚ ਜਿਹੜੇ ਵੀ ਮੁਮਾਲਕ ਨੇ ਜਿੰਨੇ ਵੀ ਦੇਸ਼ ਨੇ ਸਾਨੂੰ ਆਪਸ ਦੇ ਵਿੱਚ ਪਿਆਰ ਵਰਤਣ ਦੀ ਲੋੜ ਹੈ ਅਸੀਂ ਪਿਆਰ ਵਰਤਣ ਲਈ ਵੀ ਕੋਸ਼ਿਸ਼ ਕਰੀਏ ਨਾ ਕਿ ਨਫ਼ਰਤਾਂ ਫੈਲਾਉਣ ਦੀ ਵਾਸਤੇ ਅਸੀਂ ਗਲਤ ਖਬਰਾਂ ਫੈਲਾਈਏ ਮੈਂ ਇੱਕ ਬੇਨਤੀ ਕਰਨਾ ਕਿ ਖਬਰਾਂ ਕਨਫਰਮ ਕਰਕੇ ਲਾਇਆ ਕਰੋ ਤਾਂ ਕਿ ਗਲਤ ਫਹਿਮੀਆਂ ਨਾ ਪੈਦਾ ਹੋਣ ਗਲਤ ਫਹਿਮੀਆਂ ਨਾਲ ਲੜਾਈਆਂ ਝਗੜੇ ਵੱਧਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸਲਾਮ ਅਲੈਕੁਮ ਜੀ ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਵਹਿਬਾ ਜੀ ਔਰ ਅਮਨ ਕਾ ਸਫੀਰ ਸ਼ਾਹਿਦ ਸ਼ਬੀਰ ਅੱਜ ਮੈਂ ਇੱਕ ਕੱਲ ਰਾਤ ਤੋਂ ਬਹੁਤ ਜ਼ਿਆਦਾ ਸਾਰਾ ਇੱਕ ਪ੍ਰੋਬਲਮ ਚੱਲ ਰਿਹਾ ਹੈ ਜੀ ਬਿਲਕੁਲ ਤੁਸੀਂ ਸਾਰੇ ਜਾਣਦੇ ਹੋ ਜਿਸ ਤਰ੍ਹਾਂ ਕਿ ਬਾਬਾ ਗੁਰੂ ਨਾਨਕ ਸਾਹਿਬ ਦੀ ਮਹਿਲ ਦੇ ਬਾਰੇ ਚਰਚਾ ਚੱਲ ਰਹੀ ਹੈ ਐਨ ਡੀ ਟੀ ਵੀ ਡੌਨ ਨਿਊਜ਼ ਔਰ ਹੋਰ ਬਹੁਤ ਜ਼ਿਆਦਾ ਸਾਰੇ ਚੈਨਲ ਜਿਹੜੇ ਨੇ ਸਿੱਖ ਚੈਨਲ ਵੀ ਕਰ ਰਿਹਾ ਪਾਵਰ ਚੈਨਲ ਵੀ ਕਰ ਰਿਹਾ ਲੇਕਿਨ ਮੈਨੂੰ ਇਹ ਨਹੀਂ ਸਮਝ ਆ ਰਹੀ ਹੈ ਕਿ ਬਗੈਰ ਕਲੈਰੀਫਿਕੇਸ਼ਨ ਦੇ ਬਗੈਰ ਕਿਸੇ ਚੀਜ਼ ਨੂੰ ਜਾਣਿਆ ਹੋਇਆ ਬਗੈਰ ਕਿਸੇ ਚੀਜ਼ ਨੂੰ ਬੁੱਝਿਆ ਹੋਇਆ ਕਿਸ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਵੀ ਇਹ ਚੀਜ਼ ਜਿਹੜੀ ਹੈ ਬਾਬਾ ਗੁਰੂ ਨਾਨਕ ਸਾਹਿਬ ਦੇ ਨਾਲ ਹੈ ਜੁੜੀ ਹੋਈ ਹੈ ਜਿਸ ਤਰ੍ਹਾਂ ਕਿ ਇੱਕ ਰਾਈਟਰ ਨੇ ਖਾਲੀ ਇਹ ਲਿਖ ਦਿੱਤਾ ਕਿ ਵੀ ਇਹ ਜਿਹੜੀ ਹੈ ਬਾਬਾ ਗੁਰੂ ਨਾਨਕ ਸਾਹਿਬ ਦਾ ਮਹਿਲ ਹੈ ਕਿੱਥੋਂ ਆ ਗਿਆ ਜੀ ਕਿਹੜੀ ਸਾਖੀ 'ਚ ਲਿਖਿਆ ਹੋਇਆ ਭਾਈ ਮਰਦਾਨਾ ਜੀ ਵਾਲੀ ਸਾਖੀ ਵਿੱਚ ਹੈ ਬਾਬਾ ਕਾਲਾ ਸਿੰਘ ਬੇਦੀ ਵਾਲੀ ਸਾਖੀ ਵਿੱਚ ਲਿਖਿਆ ਹੋਇਆ ਜਾਂ ਡਾਕਟਰ ਰਜਿੰਦਰਾ ਬੇਦੀ ਦੀ ਸਾਖੀ 'ਚ ਲਿਖਿਆ ਹੋਇਆ ਕਿੱਥੇ ਲਿਖਿਆ ਹੋਇਆ ਇਕਬਾਲ ਕੈਸਰ ਸਾਹਿਬ ਨੇ ਕਿਤੇ ਮੈਂਸ਼ਨ ਕੀਤਾ ਆਰਕਾਈਵ ਡਿਪਾਰਟਮੈਂਟ ਨੇ ਕਿਤੇ ਮੈਂਸ਼ਨ ਕੀਤਾ ਜੋ ਪਾਕਿਸਤਾਨ ਕੋਲ ਸਾਰਾ ਰਿਕਾਰਡ ਹੈ ਤੇ ਫਿਰ ਕਿਸ ਤਰੀਕੇ ਨਾਲ ਤੁਸੀਂ ਸਾਰਾ ਕੁਝ ਆਪਣੇ ਕੋਲੋਂ ਹੀ ਮਨ ਘੜਤ ਇਹ ਚੀਜ਼ਾਂ ਮਤ ਛੇੜੋ ਕਿਸੇ ਵੀ ਮਜ਼ਹਬ ਦੇ ਨਾਲ ਜੁੜੀਆਂ ਹੋਈਆਂ ਕੋਈ ਵੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਲਿਖਣ ਦੇ ਬਾਰੇ 'ਚ ਥੋੜ੍ਹਾ ਜਿਹਾ ਅਹਿਤਿਆਤ ਕਰੋ ਸਿਰਫ ਰਿਪੋਰਟਿੰਗ ਕਰਕੇ ਚਾਰ ਲੋਕਾਂ ਦੀ ਬੱਲੇ ਬੱਲੇ ਇਕੱਠੀ ਕਰਨ ਵਾਸਤੇ ਤੁਸੀਂ ਇੱਕ ਪੂਰੀ ਕੌਮ ਨੂੰ ਹਰਟ ਕਰ ਰਹੇ ਹੋ ਲੋਕ ਇੰਨੇ ਪਰੇਸ਼ਾਨ ਹੋ ਰਹੇ ਨੇ ਔਰ ਖਾਸ ਕਰਕੇ ਪਾਕਿਸਤਾਨ ਦੀ ਇਮੇਜ ਦਾ ਤਾਂ ਕੁਛ ਖਿਆਲ ਕਰੋ ਯਾਰ ਜਿਹੜੇ ਲੋਕ ਲਿਖ ਰਹੇ ਨੇ ਹਾਂ ਮੈਂ ਤੁਹਾਨੂੰ ਹਕੀਕਤ ਦੱਸਣਾ ਵਾਂ ਉਸ ਹਵੇਲੀ ਦੇ ਮੁਤਲਕ ਜੇ ਅਗਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਚੁੱਕੋ ਪਹਿਲੇ ਸਿਆਲਕੋਟ ਦਾ ਗੈਜ਼ਟੀਅਰ ਪੜ੍ਹੋ ਠੀਕ ਹੈ ਜੀ ਅਗਰ ਪੜ੍ਹਨਾ ਹੈ ਤਾਂ ਫਿਰ ਨਗਰ ਨਗਰ ਪਾਕਿਸਤਾਨ ਦੇਖੋ ਬੁੱਕ ਦੇਖੋ ਚੁੱਕੇ ਕਿ ਉਹਨਾਂ ਸਾਰੀਆਂ ਕਿਤਾਬਾਂ ਦੇ ਅੰਦਰ ਅਗਰ ਇਹ ਇੰਨਾ ਹੀ ਇੰਪੋਰਟੈਂਟ ਸਥਾਨ ਹੁੰਦਾ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਮੈਂਸ਼ਨ ਹੁੰਦਾ ਮੈਂ ਕਿੰਨੀ ਦੇਰ ਤੋਂ ਕਮੋ ਬੇਸ਼ 7 ਤੋਂ 10 ਸਾਲ ਹੋ ਗਏ ਨੇ ਮੈਨੂੰ ਸਿਰਫ਼ ਔਰ ਸਿਰਫ ਖਾਲਸਾ ਰਾਜ ਫੁੱਟਸਟੈਪਸ ਉੱਤੇ ਕੰਮ ਕਰਦੇ ਹੋਏ ਮੈਂ ਕਦੀ ਵੀ ਇਸ ਤਰ੍ਹਾਂ ਦੀ ਕਿਸੇ ਜਗ੍ਹਾ ਦਾ ਕੋਈ ਨਾਮ ਨਹੀਂ ਲਿੱਤਾ ਲੇਕਿਨ ਚੰਦ ਲੋਕ ਐਸੇ ਜਿਨ੍ਹਾਂ ਲੋਕਾਂ ਨੂੰ ਝੂਠੀ ਮੈਂ ਕਹਾਂਗਾ ਕਿ 2 ਨੰਬਰ ਕਿਸਮ ਦੀ ਆਪਣੀ ਵਡਿਆਈ ਚਾਹੀਦੀ ਹੈ ਉਹ ਪਾਕਿਸਤਾਨ ਨੂੰ ਵੀ ਬਦਨਾਮ ਕਰ ਰਹੇ ਨੇ ਔਰ ਪਾਕਿਸਤਾਨੀ ਨੇਸ਼ਨ ਨੂੰ ਵੀ ਬਦਨਾਮ ਕਰ ਰਹੇ ਨੇ ਹਾਂ ਅਲਬਤਾ ਤਕਰੀਬਨ 180 ਤੋਂ 200 ਸਾਲ ਪੁਰਾਣੀ ਬਿਲਡਿੰਗ ਜਿਹੜੀ ਹੈ ਜਿਹੜੀ ਕਿ ਕਹਿ ਲਵੋ ਤੁਸੀਂ ਕਿ ਖਾਲਸਾ ਪੀਰੀਅਡ ਨਾਲ ਜ਼ਰੂਰ ਮਿਲਦੀ ਹੈ ਹੁਣ ਹਰ ਚੀਜ਼ ਦਾ ਰਿਕਾਰਡ ਹੋਣਾ ਜ਼ਰੂਰੀ ਨਹੀਂ ਹੈ ਕਿ ਗੌਰਮੈਂਟ ਕੋਲ ਹਰ ਚੀਜ਼ ਦਾ ਰਿਕਾਰਡ ਹੋਵੇ ਡਿਪਾਰਟਮੈਂਟਸ ਕੋਲ ਹਰ ਚੀਜ਼ ਦਾ ਰਿਕਾਰਡ ਹੋਵੇ ਕਿਉਂ ਪਿੰਡ ਪਿੰਡ ਦੇ ਅੰਦਰ ਜਿਹੜੀਆਂ ਹਵੇਲੀਆਂ ਨੇ ਉਹਨਾਂ ਦਾ ਰਿਕਾਰਡ ਤਾਂ ਕਦੀ ਵੀ ਨਹੀਂ ਇਸ ਤਰ੍ਹਾਂ ਹੁੰਦਾ ਕਿਉਂਕਿ ਪ੍ਰਾਈਵੇਟ ਪ੍ਰੋਪਰਟੀਜ਼ ਹੁੰਦੀਆਂ ਨੇ ਪ੍ਰਾਈਵੇਟ ਪ੍ਰੋਪਰਟੀਜ਼ ਇੱਕ ਛੱਡਦਾ ਤਾਂ ਦੂਸਰਾ ਬੰਦੇ ਨੂੰ ਅਲਾਟ ਹੋ ਜਾਂਦੀਆਂ ਨੇ ਇਰਫਾਨ ਮਸ਼ਹੂਰ ਸਾਹਿਬ ਟਰੈਵਲ ਰਾਈਟਰ ਨੇ ਉਹਨਾਂ ਦੇ ਉੱਤੇ ਉਹਨਾਂ ਨੇ 1 ਸਾਲ ਪਹਿਲੇ ਇਹਦੇ ਤੇ ਇੱਕ ਛੋਟਾ ਜਿਹਾ ਅਕਾਊਂਟ ਲਿਖਿਆ ਸੀ ਆਪਣਾ ਕਿ ਮਹਾਰਾਜਾ ਰਣਜੀਤ ਸਿੰਘ 2 ਵਾਰੀ ਇਸ ਜਗ੍ਹਾ ਦੇ ਉੱਤੇ ਆ ਕੇ ਠਹਿਰੇ ਬਸ ਇਹਦੀ ਇਹੀ ਇੰਪੋਰਟੈਂਸ ਹੈ ਇਸ ਤੋਂ ਜ਼ਿਆਦਾ ਇਹਦੀ ਕੋਈ ਇੰਪੋਰਟੈਂਸ ਨਹੀਂ ਹੈ ਬਿਲਕੁਲ ਜੀ ਪੁਰਾਣਾ ਗੁਰਦਾਸਪੁਰ ਜ਼ਿਲ੍ਹਾ ਹੁਣ ਦਾ ਜ਼ਿਲ੍ਹਾ ਨਾਰੋਵਾਲ ਪਹਿਲਾ ਜ਼ਿਲ੍ਹਾ ਜਿਹੜਾ ਇਸ ਤੋਂ ਸਿਆਲਕੋਟ ਔਰ ਅਗਰ ਤੁਸੀਂ ਲਾਹੌਰ ਤੋਂ ਬਦੋਮਲੀ ਬਦੋਮਲੀ ਤੋਂ ਪਿੰਡ ਬਾਂਠਾ ਆਉਂਦੇ ਹੋ ਬਾਂਠਾ ਦੇ ਵਿੱਚ ਜਿਹੜੀ ਹੈ ਇਹ ਆਪਣਾ ਰਾਂਝਾ ਗੁੱਜਰ ਨਵੀਂ ਆਦਮੀ ਹੈ ਜਿਹਦੀ ਇਹ ਪ੍ਰੋਪਰਟੀ ਇਹ ਪ੍ਰਾਈਵੇਟ ਹੈ ਔਰ ਜਦੋਂ ਦਾ ਇਹ ਰੋਲਾ ਪਿਆ ਵੇ ਯਕੀਨ ਮੰਨੋ ਕਿ ਤੁਸੀਂ ਸਾਡੇ ਡਿਪਟੀ ਕਮਿਸ਼ਨਰ ਜਿਹੜੇ ਨੇ ਨਾਰੋਵਾਲ ਦੇ ਉਹਨਾਂ ਨੇ ਜਾ ਕੇ ਸਭ ਤੋਂ ਪਹਿਲਾ ਕਦਮ ਹੈ ਚੁੱਕਿਆ ਵੇ ਕਿ ਉਹ ਦਰਵਾਜ਼ੇ ਉਹਦੇ ਜਿਹੜੇ ਬਾਹਰ ਦੇ ਮੇਨ ਹਵੇਲੀ ਦੇ ਨੇ ਉਹਨੂੰ ਸੀਲ ਕਰ ਦਿੱਤਾ ਜਿਹੜਾ ਮਟੀਰੀਅਲ ਜਾਂ ਜਿਹੜੀ ਚੀਜ਼ ਟੁੱਟੀ ਪਈ ਹੈ ਉਹਨਾਂ ਨੂੰ ਵੇਚਿਆ ਨਹੀਂ ਗਿਆ ਨਾ ਹੀ ਉਹ ਬਾਹਰ ਗਈਆਂ ਨੇ ਉਹਦੇ ਉੱਤੇ 20 ਤਰੀਕ 5ਵਾਂ ਮਹੀਨਾ 2019 ਠੀਕ ਹੈ ਜੀ ਅਗਰ ਕਹੋਗੇ ਤਾਂ ਮੈਂ ਪਰੂਫ ਜਿਹੜੇ ਨੇ ਆਪਣੇ ਪੇਜ ਦੇ ਉੱਤੇ ਲਾ ਕੇ ਬਕਾਇਦਾ ਤੌਰ ਤੇ ਤੁਹਾਨੂੰ ਦੱਸ ਵੀ ਦੇਵਾਂਗਾ ਫਿਰ ਕਹਾਂਗਾ 20 ਤਰੀਕ 5ਵਾਂ ਮਹੀਨਾ ਤੇ ਸੰਨ 2019 ਦੇ ਵਿੱਚ ਡਿਪਟੀ ਕਮਿਸ਼ਨਰ ਆਫ ਨਾਰੋਵਾਲ ਜਾ ਕੇ ਬਕਾਇਦਾ ਤੌਰ ਦੇ ਉੱਤੇ ਉਸ ਹਵੇਲੀ ਦਾ ਜਿਹੜਾ ਦਰਵਾਜ਼ਾ ਹੈ ਉਹਨੂੰ ਸੀਲ ਕਰਕੇ ਆਏ ਨੇ ਫਿਰ ਲੋਕ ਕਿਸ ਤਰ੍ਹਾਂ ਕਹੀ ਜਾ ਰਹੇ ਨੇ ਕਿ ਡਿਮੋਲਿਸ਼ ਹੋ ਗਈ ਜੀ ਉਹ ਫਲਾਣਾ ਹੋ ਗਿਆ ਜੀ ਉਹ ਖਤਮ ਹੋ ਗਿਆ ਜੀ ਇੱਕ ਚੀਜ਼ ਹੈ 200 ਸਾਲ ਤੋਂ ਉਹਦੀ ਪ੍ਰੋਪਰ ਕੇਅਰ ਹੀ ਨਹੀਂ ਹੈ ਤਾਂ ਉਹਨੇ ਤਾਂ ਖਤਮ ਹੀ ਹੋਣਾ ਉਹਨੇ ਤਾਂ ਟੁੱਟਣਾ ਹੀ ਹੈ ਜ਼ਰੂਰੀ ਹੈ ਕਿ ਕਿਸੇ ਦੀ ਜਾਨ ਜਾਏਗੀ ਥੱਲੇ ਆ ਕੇ ਤਾਂ ਫੇਰ ਹੀ ਹੈ ਲੇਕਿਨ ਪ੍ਰਾਈਵੇਟ ਲੋਕ ਜਿਹੜੇ ਨੇ ਉਹ ਕਹਿ ਸਕਦੇ ਨੇ ਕਿ ਪ੍ਰਾਈਵੇਟ ਪ੍ਰੋਪਰਟੀ ਜਿਹੜੀ ਹੈ ਤੁਸੀਂ ਨਹੀਂ ਕਹਿ ਸਕਦੇ ਕਿ ਵੀ ਉਹ ਆਪਣਾ ਉਹਨਾਂ ਦਾ ਕੋਈ
ਇਹ ਹੋਏਗਾ ਕਿ ਉਹ ਕੁਝ ਐਸਾ ਕਰਨਗੇ ਕਿ ਉਹਦੇ ਵਿੱਚ ਤੁਸੀਂ ਕੁਝ ਨਾ ਕੁਝ ਐਡ ਕਰ ਸਕਦੇ ਨੇ, ਨਹੀਂ ਆਪਣੀ ਮਰਜ਼ੀ ਦੇ ਨਾਲ ਕੋਈ ਬੰਦਾ ਕੁਝ ਐਡ ਨਹੀਂ ਕਰ ਸਕਦਾ, ਠੀਕ ਹੈ ਕਿ ਨਹੀਂ, ਨਾ ਹੀ ਇੰਨੀਆਂ ਵੱਡੀਆਂ ਹਵੇਲੀਆਂ ਨੂੰ ਕਿਸੇ ਕੋਲ ਮੇਨਟੇਨ ਕਰਨ। ਇਸ ਤਰ੍ਹਾਂ ਤਾਂ ਈਸਟ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਰੀਆਂ ਸਾਡੀਆਂ ਮਸਜਿਦਾਂ ਪਈਆਂ ਹੋਈਆਂ ਨੇ, ਜਿਹੜੀਆਂ 100 ਤੋਂ ਜ਼ਿਆਦਾ ਮਸਜਿਦਾਂ ਦਾ ਰਿਕਾਰਡ ਤਾਂ ਮੇਰੇ ਕੋਲ ਹੈ, ਮਿੱਟੀ ਹੁੰਦੀਆਂ ਪਈਆਂ ਨੇ, ਲੇਕਿਨ ਕੀ ਕਰੀਏ, ਵਸਾਇਲ ਦੀ ਗੱਲ ਹੈ, ਵਸਾਇਲ ਜਿਹੜੇ ਨੇ ਮਸਾਇਲ ਜ਼ਿਆਦਾ ਨੇ, ਵਸਾਇਲ ਘੱਟ ਨੇ। ਇਸ ਵਾਸਤੇ ਪਹਿਲੇ ਇਸ ਚੀਜ਼ ਨੂੰ ਜ਼ਰੂਰ ਦੇਖੋ, ਲੇਕਿਨ ਕਿਸੇ ਵੀ ਚੀਜ਼ ਨੂੰ ਬਾਬਾ ਗੁਰੂ ਨਾਨਕ ਸਾਹਿਬ ਦੇ ਨਾਲ ਜੋੜਿਆ ਕਰੋ। ਆਰਾਮ ਨਾਲ ਇੱਕ ਪੁਰਾਣਾ ਦਰਵਾਜ਼ਾ ਚੁੱਕਦੇ ਹੋ, ਪੂਰੀ ਦੁਨੀਆ 'ਚ ਉਹਨੂੰ ਨਸ਼ਰ ਕਰ ਦਿੰਦੇ ਹੋ, ਓਰੀਜਿਨਲ ਹਾਊਸ ਆਫ ਦੀ ਬਾਬਾ ਗੁਰੂ ਨਾਨਕ ਸਾਹਿਬ। 2 ਸਾਲ ਪਹਿਲੇ ਇਹ ਕਲਾ ਮੁਕਾਈ, ਫਿਰ ਉਸ ਤੋਂ ਬਾਅਦ ਇੱਕ ਹੋਰ ਨਵਾਂ ਇਸ਼ੂ ਖੜਾ ਹੋ ਗਿਆ ਕਿ ਦਰਬਾਰ ਸਾਹਿਬ ਕਰਤਾਰਪੁਰ ਦੀ ਬਿਲਡਿੰਗ ਜਿਹੜੀ ਹੈ ਉਹਨੂੰ ਡਿਮੋਲਿਸ਼ ਕੀਤਾ ਜਾ ਰਿਹਾ, ਉਹ ਬਿਲਡਿੰਗ ਉੱਥੇ ਦੀ ਉੱਥੇ ਖਲੋਤੀ ਹੈ। ਹਰ 15 ਦਿਨ ਬਾਅਦ ਜਾ ਕੇ ਮੈਨੂੰ ਨਵੀਆਂ ਤਸਵੀਰਾਂ ਪਾਉਣੀਆਂ ਪੈਂਦੀਆਂ, ਲੋਕਾਂ ਨੂੰ ਕਲੀਅਰੈਂਸ ਦੇਣੀ ਪੈਂਦੀ ਹੈ ਕਿ ਆਹ ਦੇਖੋ ਜੀ ਸਾਰਾ ਕੁਝ ਉੱਥੇ ਦਾ ਉੱਥੇ ਹੀ ਹੈ, ਸਿਰਫ ਸਰਾਊਂਡਿੰਗ ਏਰੀਆ ਦੇ ਵਿੱਚ ਜਦੋਂ ਲੱਖਾਂ ਲੋਕਾਂ ਨੇ ਵਿਜ਼ਿਟ ਕਰਨਾ ਉਸ ਜਗ੍ਹਾ ਨੂੰ, ਅਤੇ ਉਹਦੇ ਵਾਸਤੇ ਉਹ ਜਗ੍ਹਾ ਛੋਟੀ ਹੈ, ਉਹਨੂੰ ਖੋਲ੍ਹਣਾ, ਉਹਦੇ ਲਈ ਯਾਤਰੀ ਨਿਵਾਸ ਬਣਾਉਣੇ, ਉੱਥੇ ਸਰੋਵਰ ਬਣਵਾਉਣਾ, ਉੱਥੇ ਲੰਗਰ ਹਾਲ ਬਣਾਉਣਾ, ਕਿਆ ਗਲਤ ਸੀ? ਕੁਝ ਵੀ ਗਲਤ ਨਹੀਂ ਹੈ। ਫਿਰ ਹੋਰ ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਨੇ, ਅਸੀਂ ਕਮ ਟੂ ਦੀ ਪੁਆਇੰਟ, ਅਸੀਂ ਆਪਣੇ ਪੁਆਇੰਟ ਲਾਉਂਦੇ ਹਾਂ ਕਿ ਇਹ ਬਾਂਠਾਂ ਫਿਲਮ ਬਾਂਠਾਂ ਦੇ ਵਿੱਚ ਜਦੋਂ ਇਹਦੀ ਸੀਲ ਖੁੱਲੇਗੀ ਮੈਂ ਤੁਹਾਨੂੰ ਜਾ ਕੇ ਦਿਖਾਵਾਂਗਾ ਕਿ ਉਸ ਬਿਲਡਿੰਗ ਦੀ ਕੀ ਹਾਲਤ ਸੀ। ਮਿੱਟੀ ਦੇ ਨਾਲ ਬਣੀ ਹੋਈ ਉਹ ਬਿਲਡਿੰਗ ਹੈ, ਠੀਕ ਹੈ ਜੀ, ਔਰ ਮਿੱਟੀ ਦੀ ਮਿਆਦ ਬੜੀ ਗੱਲ ਹੈ ਕਿ 180 ਸਾਲ ਗੁਜ਼ਰਨ ਤੋਂ ਬਾਅਦ ਵੀ, ਖਾਲਸਾ ਰਾਜ ਖਤਮ ਹੋਣ ਤੋਂ ਬਾਅਦ ਵੀ, ਅੱਜ ਵੀ ਤੁਸੀਂ ਦੇਖ ਲਵੋ ਕਿ ਉਹ ਬਿਲਡਿੰਗ ਦੀ ਬਾਹਰ ਵਾਲੀ ਜਿਹੜੀ ਹੈ ਉਹ ਲਿਫੀ ਪਈ ਹੈ। ਮੈਂ ਤੁਹਾਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਔਰ ਜਿਹੜੀ ਮੋਹਰ ਲੱਗੀ ਹੋਈ ਹੈ ਕੱਲ੍ਹ ਤੱਕ ਹੋ ਸਕਦਾ ਹੈ ਤੁਹਾਡੇ ਕੋਲ ਇੱਕ ਅਖਬਾਰ, ਜਿਹੜੇ ਤੁਹਾਡੇ ਲੋਕਲ ਅਖਬਾਰ ਨੇ ਉੱਥੇ ਦੇ, ਉਹਨਾਂ ਦੇ ਵਿੱਚ ਅਜੀਤ ਅਖਬਾਰ, ਮੈਂ ਕਹਾਂਗਾ ਕਿ ਸਹਿਰੇ ਫਰਿਸ਼ਤਾ ਕੱਲ੍ਹ ਅਜੀਤ ਅਖਬਾਰ ਜਿਹੜਾ ਪੂਰੀ ਰਿਪੋਰਟ ਦੇਗਾ। ਜ਼ਿਆਦਾ ਤੋਂ ਜ਼ਿਆਦਾ ਅਜੀਤ ਅਖਬਾਰ ਖੋਲੋ, ਵੇਖੋ, ਉਹਨੂੰ ਪੜ੍ਹੋ, ਉਹਦੇ ਵਿੱਚ ਉਹਦੀ ਪੂਰੀ ਰਿਐਲਿਟੀ ਲਿਖੀ ਹੋਈ ਹੈ। ਮੈਂ ਵੀ ਇਹ ਔਨਲਾਈਨ ਵੀ ਦੱਸ ਰਿਹਾ ਵਾਂ, ਔਰ ਵੈਸੇ ਵੀ ਲੋਕਾਂ ਨੂੰ ਪਤਾ ਕਿ ਉਹ ਚੀਜ਼, ਜਿੰਨੇ ਪਾਕਿਸਤਾਨ ਦੇ ਹਿਸਟੋਰੀਅਨ ਨੇ ਸਪੈਸ਼ਲੀ, ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਕਿ ਵੀ ਇਹ ਚੀਜ਼ ਬਾਬਾ ਗੁਰੂ ਨਾਨਕ ਸਾਹਿਬ ਨਾਲ ਨਹੀਂ ਜੁੜੀ, ਲੇਕਿਨ ਜ਼ਰਾ ਜਿਹਾ ਕੋਈ ਸ਼ੋਸ਼ਾ ਮਿਲਦਾ ਤੇ ਇੰਡੀਅਨ ਮੀਡੀਆ ਇੰਜ ਚੁੱਕਦਾ, ਇੰਜ ਉੱਤੇ ਕਰਦਾ। ਯਾਦ ਰੱਖਣਾ, ਕਿਸੇ ਵੀ ਚੀਜ਼ ਦੇ ਨਾਲ, ਕਿਸੇ ਦੇ ਮਜ਼ਹਬ ਦੇ ਨਾਲ ਕਦੀ ਕੋਈ ਖਿਲਵਾੜ ਨਾ ਕਰਨਾ, ਠੀਕ ਹੈ ਨਾ। ਮਜ਼ਹਬ ਦਾ ਜਿਹੜਾ ਮੈਂ ਕਹਿੰਦਾ ਵਾਂ ਕਿ ਮਜ਼ਾਕ ਹੁੰਦਾ, ਸਭ ਤੋਂ ਭਿਆਨਕ ਹੁੰਦਾ, ਤੇ ਤੁਸੀਂ ਆਪਣੇ ਮਜ਼ਹਬ ਦੇ ਨਾਲ ਆਪ ਮਜ਼ਾਕ ਮਤ ਕਰੋ। ਐਸੀਆਂ ਚੀਜ਼ਾਂ ਜਿਹੜੀਆਂ ਕਿ ਗੁਰੂ ਸਾਹਿਬ ਨਾਲ ਨਹੀਂ ਜੁੜੀਆਂ, ਉਹਨਾਂ ਨੂੰ ਗੁਰੂ ਸਾਹਿਬਾਂ ਦੇ ਨਾਲ ਜੋੜ ਕੇ ਆਪਣਾ ਮਜ਼ਾਕ ਆਪ ਦੁਨੀਆਂ ਦੇ ਉੱਤੇ ਨਾ ਬਣਾਓ, ਕਿਉਂਕਿ ਇਹ ਫੇਕ ਚੀਜ਼ਾਂ ਨੇ। ਅਗਰ ਪਾਕਿਸਤਾਨ ਦੇ ਵਿੱਚ ਕੁਛ ਲੋਕ ਐਸੇ ਨੇ ਜਿਨ੍ਹਾਂ ਨੂੰ ਗੈਰਤ ਨਹੀਂ ਹੈ, ਉਹਨਾਂ ਨੇ ਗਲਤ ਚੀਜ਼ਾਂ ਨੂੰ ਪੋਸਟ ਕਰ ਦਿੱਤਾ ਵੈ, ਤੇ ਤੁਸੀਂ ਉਹਨਾਂ ਨੂੰ ਲੈ ਕੇ ਤੁਰ ਪਏ ਹੋ, ਕਿਸੇ ਕੋਲ ਕਲੀਅਰੈਂਸ ਕੀਤੇ ਬਗੈਰ, ਕੋਈ ਫੋਟੋ ਹੁੰਦੀ ਹੈ ਉਹਦੇ ਵੱਲ ਤੁਰ ਪੈਂਦੇ ਹੋ, ਕੋਈ ਵੀਡੀਓ ਮਿਲਦੀ ਹੈ ਉਹਦੇ ਵੱਲ ਤੁਰ ਪੈਂਦੇ ਹੋ, ਪਹਿਲੇ ਕਲੀਅਰੈਂਸ ਤੇ ਕਰੋ। ਜਿਹੜੀ ਅਥਾਰਟੀ ਹੈ, ਜਿਹੜੇ ਲੋਕ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਨੇ, ਡਿਪਾਰਟਮੈਂਟ ਬੈਠੇ ਨੇ, ਉਹ ਕਿਸ ਵਾਸਤੇ ਬੈਠੇ ਨੇ? ਐਵੇਂ ਕੋਈ ਉੱਠੇਗਾ ਔਰ ਬਾਬਾ ਗੁਰੂ ਨਾਨਕ ਸਾਹਿਬ ਦੀ ਯਾਦਗਾਰ ਨੂੰ ਖਤਮ ਕਰ ਦੇਵੇਗਾ? ਕਿ ਕਦੀ ਵੀ ਇਸ ਤਰ੍ਹਾਂ ਨਹੀਂ ਹੁੰਦਾ, ਨਾ ਹੀ ਸਾਡਾ ਟਰੱਸਟ ਬੋਰਡ ਕਦੀ ਹੋਣ ਦੇਗਾ, ਨਾ ਕਦੀ ਆਰਕਿਓਲੋਜੀ ਡਿਪਾਰਟਮੈਂਟ ਹੋਣ ਦੇਗਾ, ਨਾ ਹੀ ਗਵਰਨਮੈਂਟ ਆਫ ਪਾਕਿਸਤਾਨ ਦਾ ਫਲਸਫਾ। ਤੁਹਾਨੂੰ ਸਾਰਿਆਂ ਨੂੰ ਇਲਮ ਹੈ, ਪਿਛਲੇ 35 ਤੋਂ 40 ਸਾਲ ਦੇ ਉੱਤੋਂ ਐਵਰੀ ਸਿੱਖ ਇਜ਼ ਸਪੈਸ਼ਲ ਇਨ ਪਾਕਿਸਤਾਨ, ਕਿ ਹਰ ਜਿਹੜਾ ਸਿੱਖ ਸਰਦਾਰ ਹੈ ਉਹ ਸਪੈਸ਼ਲ ਸਟੇਟਸ ਉਹਨੂੰ ਦਿੱਤਾ ਜਾਂਦਾ, ਚਾਹੇ ਉਹ 1 ਆਵੇ, ਚਾਹੇ ਉਹ 1,000 ਆਵੇ, ਚਾਹੇ ਉਹ 1,00,000 ਪਾਕਿਸਤਾਨ ਆਉਣ। ਸੋ ਮੇਰੀ ਤੁਹਾਡੇ ਸਾਰਿਆਂ ਤੋਂ ਰਿਕੁਐਸਟ ਹੈ ਕਿ ਪਲੀਜ਼, ਜਿਨ੍ਹਾਂ ਦੋਸਤਾਂ ਨੇ ਮੈਨੂੰ ਕਾਲ ਕੀਤੀ ਉਹਨਾਂ ਦਾ ਸ਼ੁਕਰੀਆ, ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ, ਅੱਜ ਸੁਬਾਹ ਤੋਂ ਲੈ ਕੇ ਸਿਰਫ ਮੈਂ ਹੀ ਕਲੀਅਰ ਕਰ ਰਿਹਾ ਸੀ, ਇਹੀ ਗੱਲਾਂ ਦੱਸ ਰਿਹਾ ਸੀ ਤੁਹਾਨੂੰ, ਸਾਰਿਆਂ ਨੂੰ ਮੈਂ ਕਲੀਅਰ ਕਰ ਰਿਹਾ ਸੀ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਸੋ ਪਲੀਜ਼, ਮੈਂ ਕਹਾਂਗਾ ਕਿ ਕਿਸੇ ਵੀ ਚੀਜ਼ ਨੂੰ ਸ਼ੇਅਰ ਕਰਨ ਤੋਂ ਪਹਿਲੇ ਪਲੀਜ਼ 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 ਜ਼ਰੂਰ ਕਲੀਅਰ ਕਰ ਲਵੋ, ਐਵੇਂ ਨਾ ਕਿਸੇ ਦੇ ਚਾਂਸੇ ਦੇ ਵਿੱਚ ਆਓ, ਕਿਉਂਕਿ ਲੋਕ ਜਿਹੜੇ ਨੇ ਆਪਣੀ ਰੈਂਕਿੰਗ ਬਣਾਉਣ ਵਾਸਤੇ, ਆਪਣੀ ਰੈਂਕਿੰਗ ਨੂੰ ਹਾਈ ਕਰਨ ਵਾਸਤੇ ਇਹ ਸਾਰਾ ਕੁਝ ਕਰ ਰਹੇ ਨੇ। ਉਹਨਾਂ ਦੀ ਰੈਂਕਿੰਗ ਤਾਂ ਹਾਈ ਹੋ ਰਹੀ ਹੈ, ਲੇਕਿਨ ਮੁਲਕ ਦਾ ਨਾਮ ਬਦਨਾਮ ਹੋ ਰਿਹਾ, ਔਰ ਕਿਸੇ ਮਜ਼ਹਬ ਦੇ ਨਾਲ ਵੀ ਮਜ਼ਾਕ ਹੋ ਰਿਹਾ। ਜਿੱਦਾਂ ਕਿ ਮੈਂ ਕਹਿ ਰਿਹਾ ਵਾਂ, ਪੈਮਰਾ ਦਾ ਐਕਟ ਜਿਹੜਾ ਝੂਠੀ ਖਬਰ ਨੂੰ ਫੈਲਾਉਣਾ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਕੋਈ ਕੰਮ ਕਰਦਾ, ਇਹ ਕਾਨੂੰਨੀ ਤੌਰ ਦੇ ਉੱਤੇ ਜੁਰਮ ਹੈ ਇਹ, ਔਰ ਉਹਨਾਂ ਲੋਕਾਂ ਨੇ ਇਹ ਜੁਰਮ ਕੀਤਾ ਔਰ ਸਜ਼ਾ ਦੇ ਕਾਬਲ ਵੀ ਹੈਗੇ ਨੇ ਜਿਨ੍ਹਾਂ ਨੇ ਪਾਕਿਸਤਾਨ ਤੋਂ ਕੀਤਾ। ਅਤੇ ਮੈਂ ਕਹਾਂਗਾ ਗਵਰਨਮੈਂਟ ਆਫ ਪਾਕਿਸਤਾਨ ਤੋਂ, ਮੈਂ ਅਪੀਲ ਵੀ ਕਰਾਂਗਾ ਉਹਨਾਂ ਲੋਕਾਂ ਤੋਂ, ਉਹਨੂੰ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਇਸ ਝੂਠੀ ਖਬਰ ਨੂੰ ਜਿਹੜਾ ਫੈਲਾਇਆ ਔਰ ਮੁਲਕ ਦਾ ਨਾਮ ਬਦਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਦੂਜੀ ਜਿਹੜੀ ਗੱਲ ਹੈ ਐਂਡ ਦੇ ਉੱਤੇ, ਮੈਂ ਕਹਾਂਗਾ ਕਿ ਬਹੁਤ ਜ਼ਿਆਦਾ ਸਾਰੇ ਲੋਕ ਜਿਹੜੇ ਲਿਖ ਰਹੇ ਨਾ ਸ਼ੇਮ ਔਨ ਪਾਕਿਸਤਾਨ, ਮੈਂ ਇਹੀ ਕਹਾਂਗਾ ਕਿ ਪਾਕਿਸਤਾਨ ਹੈਗਾ ਅਤੇ ਸਿੱਖਾਂ ਦੇ ਇੰਨੇ ਗੁਰੂ ਧਾਮ ਬਾਕੀ ਨੇ, ਪਾਕਿਸਤਾਨ ਹੈਗਾ ਅਤੇ ਇੱਥੇ ਇਸ ਵੇਲੇ ਇੰਨੀ ਵੱਡੀ ਤਾਦਾਦ ਦੇ ਵਿੱਚ, 150 ਦੀ ਤਾਦਾਦ ਦੇ ਵਿੱਚ ਅੱਛੇ ਗੁਰੂ ਘਰ ਜਿਹੜੇ ਨੇ ਆਪਣੀ ਓਰੀਜਨਲ ਹਾਲਤ ਦੇ ਵਿੱਚ ਨੇ, ਮਾਰਬਲ ਨਹੀਂ ਚੜੇ, ਲੇਕਿਨ ਜਿਵੇਂ ਤੁਹਾਡੇ ਪੁਰਖ ਛੱਡ ਕੇ ਗਏ ਆ ਉਸੇ ਤਰ੍ਹਾਂ ਹੀ ਪਏ ਹੋਏ ਨੇ। ਅਤੇ ਸ਼ੇਮ ਕਹਿਣ ਤੋਂ ਪਹਿਲੇ ਕਿਸੇ ਦੀ ਸੇਵਾ ਦੇਖ ਲਈ ਦੀ ਹੁੰਦੀ ਹੈ, ਮੂੰਹ 'ਚ
ਕਿ ਵੀ ਗਲਤ ਕਰ ਰਿਹਾ ਵਾ ਜਾਂ ਚੰਗਾ ਕਰ ਰਿਹਾ ਵਾ। ਪਲੀਜ਼ ਮੈਨੂੰ ਬਹੁਤ ਦੁੱਖ ਲੱਗਾ ਵਾ, ਕੁਛ ਦੋਸਤਾਂ ਨੇ ਇਹੋ ਜਿਹੇ ਮੈਸੇਜ ਜਿਹੜੇ ਹੈ, ਸਾਡੇ ਆਪਣੇ ਪਾਕਿਸਤਾਨੀ ਵੀਰ ਵੀ ਲੱਗੇ ਹੋਏ ਆ ਜਿਨ੍ਹਾਂ ਨੂੰ ਹਿਸਟਰੀ ਦੇ ਬਾਰੇ 'ਚ ਇੱਕ ਅਲਿਫ ਤੋਂ ਬੇ ਨਹੀਂ ਪਤਾ, ਸਿਰਫ ਉਹਨਾਂ ਨੇ ਕਟਿੰਗ ਲਈ ਆ ਕਿਸੇ ਪੇਪਰ ਦੀ ਜਾਂ ਔਨਲਾਈਨ ਚੱਕਿਆ ਵਾ। ਕੱਲ੍ਹ ਮੇਰੇ ਕੋਲ ਵੀ ਇੱਕ ਪੇਪਰ ਆਏਗਾ, ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ, ਫਿਰ ਮੈਂ ਦੇਖਾਂਗਾ ਕਿ ਤੁਸੀਂ ਸੱਚਾਈ ਦਾ ਕਿੰਨਾ ਕੁ ਸਾਥ ਦਿੰਦੇ ਹੋ। ਦੇਖੋ ਮੈਂ ਜਿੱਦਾਂ ਤੁਹਾਨੂੰ ਗੱਲ ਕਹੀ ਹੈ ਕਿ ਕੱਲ੍ਹ ਦਾ ਅਜੀਤ ਅਖਬਾਰ ਇਸ ਪੰਜਾਬ 'ਚ ਨਿਕਲੇਗਾ ਨਾ, ਫਿਰ ਉਹਦੇ ਵਿੱਚ ਤੁਸੀਂ ਸਾਰੀ ਡਿਟੇਲ ਦੇਖਣਾ ਇਸ ਬਿਲਡਿੰਗ ਦੇ ਬਾਰੇ 'ਚ ਕਿ ਵੀ ਇਹ ਇੱਕ ਆਮ ਹਵੇਲੀ ਹੈ, ਇਹਦਾ ਬਾਬਾ ਗੁਰੂ ਨਾਨਕ ਸਾਹਿਬ ਨਾਲ ਕੋਈ ਤਲਕ ਨਹੀਂ ਹੈ। ਫੇਕ ਨਿਊਜ਼ ਹੈ ਜਿਹੜਾ ਤੁਹਾਨੂੰ ਕਹਿੰਦਾ ਆਏ ਮੇਰੇ ਨਾਲ ਡਾਇਸ 'ਤੇ ਬੈਠੇ, ਆਏ ਮੇਰੇ ਨਾਲ ਟਾਕ ਕਰੇ, ਕੋਈ ਮੀਡੀਆ ਪਰਸਨ ਹੈ, ਐਂਕਰ ਪਰਸਨ ਹੈ, ਹਿਸਟੋਰੀਅਨ ਹੈ, ਇਹ ਕਿਸੇ ਵੀ ਤੌਰ ਦੇ ਉੱਤੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈ। ਸੋ ਪਲੀਜ਼ ਮੇਰੀ ਸਾਰੇ ਭੈਣ ਭਰਾਵਾਂ ਅੱਗੇ ਰਿਕੁਐਸਟ ਹੈ ਕਿ ਜਿੱਥੋਂ ਜਿੱਥੋਂ ਇਹ ਫੇਕ ਨਿਊਜ਼ ਜਿਹੜੀ ਹੈ ਤੁਹਾਨੂੰ ਮਿਲੀ ਹੈ, ਉਸ ਫੇਕ ਨਿਊਜ਼ ਨੂੰ ਪਲੀਜ਼ ਅੱਗੇ ਵਧਾਵਾ ਨਾ ਦਿਓ, ਬਲਕਿ ਉਹਨੂੰ ਮਿਟਾਓ, ਰਿਪੋਰਟ ਕਰੋ। ਕਿਉਂਕਿ ਠੀਕ ਹੈ ਇੱਕ ਆਮ ਬਿਲਡਿੰਗ ਸੀ, ਉਹਨੂੰ ਗੌਰਮੈਂਟ ਨੇ ਫੌਰੀ ਤੌਰ ਦੇ ਉੱਤੇ ਰੋਕ ਦਿੱਤਾ, ਇੱਕ ਇਤਿਹਾਸ ਦੀ ਬਿਲਡਿੰਗ ਹੈ ਉਹਨੂੰ ਰੋਕ ਦਿੱਤਾ, ਲੇਕਿਨ ਉਹਦਾ ਇਹ ਮਕਸਦ ਨਹੀਂ ਹੈ ਕਿ ਉਹ ਕਿਸੇ ਗੁਰੂ ਸਾਹਿਬ ਨਾਲ ਜੁੜੀ ਹੋਈ ਹੈ। ਸੋ ਪਲੀਜ਼ ਇਹਨਾਂ ਫੋਟੋਆਂ ਦੇ ਚੱਕਰ ਦੇ ਵਿੱਚ ਨਾ ਪਵੋ, ਇਸ ਫੋਟੋਆਂ ਨੇ ਪਹਿਲੇ ਵੀ ਬੇੜਾ ਗਰਕ ਕੀਤਾ ਕਈ ਕੌਮਾਂ ਦਾ, ਠੀਕ ਹੈ ਕਿ ਨਹੀਂ, ਇਹਨਾਂ ਦੀ ਕੋਈ ਹਕੀਕਤ ਨਹੀਂ ਹੁੰਦੀ, ਅਤੇ ਮੁੜ ਕੇ ਕੀ ਹੁੰਦਾ ਪਾੜੇ ਪੈ ਜਾਂਦੇ ਆ, ਤਾਂ ਮੁੜ ਕੇ ਲੋਕ ਸਿਰ ਫੜ ਕੇ ਬਹਿ ਜਾਂਦੇ ਆ ਕਿ ਫੇਕ ਨਿਊਜ਼ ਜਿਹੜੀਆਂ ਹੁੰਦੀਆਂ ਫੇਕ ਹੀ ਹੁੰਦੀਆਂ ਨੇ। ਸੋ ਫੇਕ ਨਿਊਜ਼ ਦੇ ਉੱਤੇ ਤੁਸੀਂ ਟਰੱਸਟ ਨਹੀਂ ਕਰਨਾ। ਮੇਰੇ ਵੀਰੋ ਮੇਰੀਓ ਭੈਣੋ, ਇਹ ਫੇਕ ਨਿਊਜ਼ ਹੈ, ਇਸ ਚੀਜ਼ ਦਾ ਬਾਬਾ ਗੁਰੂ ਨਾਨਕ ਸਾਹਿਬ ਦੇ ਨਾਲ ਕੋਈ ਤਲਕ ਨਹੀਂ, ਪਹਿਲੀ ਪਾਤਸ਼ਾਹੀ ਨਾਲ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਕਿਸੇ ਨਾਲ ਵੀ ਕੋਈ ਤਲਕ ਨਹੀਂ ਹੈਗਾ, ਠੀਕ ਹੈ ਜੀ। ਮਹਾਰਾਜਾ ਦੋ ਵਾਰੀ ਆ ਕੇ ਇੱਥੇ ਠਹਿਰਿਆ, ਅਤੇ ਹੁਣ ਇਸ ਤਰ੍ਹਾਂ ਤਾਂ ਪਾਕਿਸਤਾਨ ਦੇ ਵਿੱਚ ਘੱਟੋ ਘੱਟ ਕੋਈ 1,500 ਜਗ੍ਹਾ ਨੇ ਜਿੱਥੇ ਮਹਾਰਾਜਾ ਜਾ ਕੇ ਬੈਠਿਆ ਸੀ, ਜਿੱਥੇ ਜੰਗ ਲੜੀ ਹੈ, ਜਿੱਥੇ ਰੈਸਟ ਕੀਤੀ ਸੀਗੀ, ਰਾਤ ਗੁਜ਼ਾਰੀ ਸੀ, ਅਤੇ ਦੇਖੋ ਹੁਣ ਉਹ 1,500 ਦੀਆਂ 1,500 ਜਗ੍ਹਾ ਅਸੀਂ ਵੀ ਐਕਸਪਲੋਰ ਨਹੀਂ ਕਰ ਸਕਦੇ, ਅਤੇ ਨਾ ਹੀ ਉਹਨਾਂ ਦੀ ਜਗ੍ਹਾ ਦੇ ਉੱਤੇ ਕੋਈ ਐਸਾ ਕੁਛ ਮੋਨੂਮੈਂਟ ਬਣੇ ਹੋਏ ਹੈ ਕਿ ਜਿਹੜੇ ਕੋਈ ਖਤਮ ਕਰੇਗਾ। ਇਸੇ ਤਰ੍ਹਾਂ ਹੀ ਇਹ ਬਿਲਡਿੰਗ ਹੁਣ ਜਦੋਂ ਪ੍ਰਾਈਵੇਟ ਪ੍ਰੋਪਰਟੀ ਹੈ, ਜਦੋਂ ਇੰਨੀ ਗੌਰਮੈਂਟ ਤੱਕ ਇਹ ਗੱਲ ਪਹੁੰਚੀ ਹੈ, ਅਤੇ ਉਹਨਾਂ ਨੇ ਇਹਨੂੰ ਸੀਲ ਲਾ ਕੇ ਬੰਦ ਵੀ ਕਰਤਾ, ਜਿੱਦਾਂ ਕਿ ਮੈਂ ਡਿਪਟੀ ਕਮਿਸ਼ਨਰ ਦੀ ਗੱਲ ਕੀਤੀ ਹੈ ਨਾਰੋਵਾਲ ਦੀ, ਫਿਰ ਉਸ ਤੋਂ ਬਾਅਦ ਸਿਆਲਕੋਟ ਦੇ ਵੀਕਿਊ ਟਰੱਸਟ ਬੋਰਡ ਦੀ ਜਿਹੜੀ ਇੱਕ ਸਾਡੀ ਔਫੀਸਰ ਨੇ, ਫਿਰ ਉਸ ਤੋਂ ਬਾਅਦ ਲਾਹੌਰ 'ਚ ਬੈਠੇ ਹੋਏ ਜਿਹੜੇ ਸਿੱਖ ਹੋਲੀ ਸ਼ਰਾਈਨਸ ਦੇ ਇਮਰਾਨ ਸਾਹਿਬ ਨੇ, ਤਾਰਿਕ ਵਜ਼ੀਰ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਹੋਰ ਦੂਸਰੇ ਕੇਅਰ ਟੇਕਰਸ ਨੇ, ਸਾਰੇ ਮੇਰੇ ਨਾਲ ਰਾਬਤੇ ਦੇ ਵਿੱਚ ਨੇ, ਔਰ ਕਿਸੇ ਨੇ ਉਸ ਚੀਜ਼ ਨੂੰ ਕਲੀਅਰ ਨਹੀਂ ਕੀਤਾ, ਔਰ ਨਾ ਹੀ ਵੈਰੀਫਾਈ ਕੀਤਾ ਕਿ ਵੀ ਇਹ ਚੀਜ਼ ਜਿਹੜੀ ਹੈ ਬਾਬਾ ਗੁਰੂ ਨਾਨਕ ਸਾਹਿਬ ਨਾਲ ਜੁੜੀ ਹੋਈ ਹੈ। ਸੋ ਇਹ ਜਿਹੜੀ ਚੱਲ ਰਹੀ ਹੈ, ਬਾਬਾ ਗੁਰੂ ਨਾਨਕ ਸਾਹਿਬ ਦਾ ਘਰ, ਬਾਬਾ ਗੁਰੂ ਨਾਨਕ ਸਾਹਿਬ ਦੀ ਠਹਿਰਨ ਦੀ ਜਗ੍ਹਾ, ਕੋਈ ਬਾਬਾ ਗੁਰੂ ਨਾਨਕ ਸਾਹਿਬ ਦਾ ਮਹਿਲ, ਕੋਈ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ, ਮੈਨੂੰ ਇਹ ਦੱਸੋ, ਇੱਕ ਫੋਟੋ ਹੈ ਅਤੇ ਉਹਦੀਆਂ 8 ਤਸ਼ਰੀਆਂ ਹੋ ਰਹੀਆਂ ਨੇ, ਤੁਸੀਂ ਇੱਥੋਂ ਹੀ ਦੇਖ ਲਵੋ। ਇਹ ਤਾਂ ਉਹੀ ਕਬੂਤਰ ਹੈ ਜਿਹੜਾ ਉੱਡ ਕੇ ਪਾਕਿਸਤਾਨ ਤੋਂ ਚਲ ਗਿਆ ਸੀ ਇੰਡੀਆ ਦੇ ਵਿੱਚ, ਅਤੇ ਫਿਰ ਵਾਪਸ ਆ ਗਿਆ, ਤਾਂ ਮੁੜ ਕੇ ਨਿਕਲਿਆ ਕੁਛ ਨਹੀਂ ਸੀ, ਖਿੱਦੂ ਖੋਲੋਗੇ ਵਿੱਚੋਂ ਲੀਰਾਂ ਨਿਕਲੀਆਂ, ਹੈ ਕੱਖ ਵੀ ਨਹੀਂ ਹੈ। ਸਭ ਤੋਂ ਆਪ ਜੀ ਤੋਂ ਰਿਕੁਐਸਟ ਹੈ ਕਿ ਪਲੀਜ਼ ਇਸ ਫੇਕ ਨਿਊਜ਼ ਦੇ ਉੱਤੇ ਇਤਬਾਰ ਨਹੀਂ ਕਰੋ। ਰੱਬ ਰਾਖਾ ਜੀ। ਹਾਂਜੀ, ਅਜੀਤ ਵੈਬ ਟੀਵੀ ਵੇਖਣ ਵਾਲੇ ਸਭ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਸੁਰਿੰਦਰ ਕੋਸ਼ੜ ਅੰਮ੍ਰਿਤਸਰ ਤੋਂ। ਦਰਅਸਲ ਕੱਲ੍ਹ ਪਾਕਿਸਤਾਨ ਦੇ ਵਿੱਚ ਨਾਰੋਵਾਲ ਜ਼ਿਲ੍ਹਾ ਜਿਹੜਾ ਹੈਗਾ ਉਹਦੇ 'ਚ ਇੱਕ ਸਿੱਖ ਹਵੇਲੀ ਨੂੰ ਲੈ ਕੇ ਜਿਹੜਾ ਡਿਮੋਲਿਸ਼ ਕਰਨ ਦਾ ਜਿਹੜਾ ਢਾਇਆ ਗਿਆ ਹਵੇਲੀ ਨੂੰ, ਉਹਨੂੰ ਲੈ ਕੇ ਕਾਫੀ ਇੱਕ ਪਾਕਿਸਤਾਨ ਦਾ ਇੱਕ ਅਖਬਾਰ ਹੈ ਡੌਨ, ਉੱਥੋਂ ਸਟੰਟ ਦੇ ਵਿੱਚ ਇੱਕ ਖਬਰ ਪ੍ਰਿੰਟ ਹੋਈ ਜਿਹ 'ਚ ਇਹ ਲਿਖਿਆ ਗਿਆ ਕਿ ਹਵੇਲੀ ਦਾ ਸੰਬੰਧ ਜਿਹੜਾ ਗੁਰੂ ਨਾਨਕ ਸਾਹਿਬ ਦੇ ਨਾਲ ਸੀ, ਤਾਂ ਉਹ ਹਵੇਲੀ ਦਾ ਜ਼ਿਕਰ ਜਿਹੜਾ ਨਾਮ ਹੀ ਆ ਉਹਦੇ 'ਚ ਉਹਨੇ ਗੁਰੂ ਨਾਨਕ ਮਹਿਲ ਕਰਕੇ ਲਿਖਿਆ। ਉਹਨੂੰ ਲੈ ਕੇ ਕੱਲ੍ਹ ਕਾਫੀ ਜ਼ਿਆਦਾ ਜਿਹੜਾ ਵਿਵਾਦ ਦੇ ਵਿੱਚ ਰਿਹਾ, ਸਾਰੇ ਤਕਰੀਬਨ ਹਿੰਦੁਸਤਾਨੀ ਜਿੰਨੀਆਂ ਅਖਬਾਰਾਂ ਨੇ, ਪਾਕਿਸਤਾਨ ਦੀਆਂ ਅਖਬਾਰਾਂ ਨੇ, ਵਿਦੇਸ਼ਾਂ ਵਿੱਚ ਵੀ, ਉਹ ਸਭ ਨੇ ਇੱਕੋ ਹੀ ਜਿਹੜਾ ਗੁਰੂ ਨਾਨਕ ਮਹਿਲ, ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਯਾਦਗਾਰ, ਇਸ ਤਰੀਕੇ ਦੀਆਂ ਜਿਹੜੀਆਂ ਉਹਨਾਂ ਨਾਲ ਗੱਲਾਂ ਕਰਕੇ ਉਹਨੂੰ ਢਾਏ ਜਾਣ ਦਾ ਜ਼ਿਕਰ ਕੀਤਾ। ਇੱਕ ਵਾਹਿਦ ਮਿਖਲ ਪੂਰੇ ਦੇਖੇ ਆ ਵਰਲਡ ਦੇ ਵਿੱਚ ਇੱਕ ਅਜੀਤ ਅਖਬਾਰ ਸੀ, ਸਾਡੀ ਅਜੀਤ ਅਖਬਾਰ ਵੱਲੋਂ, ਜਿਹਨੂੰ ਉਹਦੇ ਵਿੱਚ ਇੱਕ ਖਬਰ ਸ਼ਾਇਆ ਕੀਤੀ ਗਈ ਕਿ ਜਿਹੜੀ ਉਹ ਹਵੇਲੀ ਸੀ ਉਹਦਾ ਕਿਤੇ ਵੀ ਗੁਰੂ ਨਾਨਕ ਦੇਵ ਜੀ ਨਾਲ ਕੋਈ ਸੰਬੰਧ ਨਹੀਂ ਸੀ। ਉਹ 'ਚ ਖੈਰ ਉਹਨੂੰ ਐਪਰੀਸ਼ੀਏਟ ਪਾਕਿਸਤਾਨ ਦੇ ਵਿੱਚ ਵੀ ਜਿਹੜੀਆਂ ਜਾਂ ਜਿਹੜੇ ਵੀ ਇਤਿਹਾਸਕਾਰ ਨੇ, ਜਿਹੜੇ ਇਤਿਹਾਸ 'ਚ ਰੁਚੀ ਰੱਖਦੇ ਨੇ, ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ, ਅੱਜ ਬਹੁਤ ਸਾਰੇ ਉਹਦੇ ਜਿਹੜੇ ਲੋਕਾਂ ਨੇ ਮੈਸੇਜ ਵੀ ਪਾਏ ਨੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਨਾਰੋਵਾਲ ਵਾਲੀ ਜਿਹੜੀ ਹਵੇਲੀ ਜਿਹੜੀ ਢਾਈ ਗਈ, ਅਸਲ ਦੇ ਵਿੱਚ ਹੈ ਕੀ, ਅੱਜ ਵੀ ਉਸ ਪਰਿਵਾਰ ਦੇ ਕੁਛ ਲੋਕਾਂ ਦੇ ਨਾਲ ਗੱਲਬਾਤ ਹੋਈ ਜਿਹੜੇ ਅਜਨਾਲਾ ਰਾਜਪੁਰਾ ਦਿੱਲੀ 'ਚ ਰਹਿ ਰਹੇ ਨੇ। ਉਹਨਾਂ ਨੇ ਦੱਸਿਆ ਕਿ ਜਿਹੜੇ ਇਸ ਹਵੇਲੀ ਦੇ ਵਡੇਰੇ ਨਾਨਕ ਸਿੰਘ ਭਿੰਡਰ ਅਤੇ ਸਾਧੂ ਸਿੰਘ ਭਿੰਡਰ, ਉਹਨਾਂ ਦੀ ਜਿਹੜੀ ਪ੍ਰੋਪਰਟੀ ਸੀ, 4 ਮੰਜ਼ਿਲਾ ਹਵੇਲੀ 4 ਕਨਾਲ ਦੇ ਵਿੱਚ ਬਣੀ ਸੀ, 16-17 ਦੇ ਕਰੀਬ, ਜਿਸ ਤਰ੍ਹਾਂ 10 ਵੀ ਰਹੇ ਨੇ ਕਮਰੇ ਸੀ। ਇਹ ਹਵੇਲੀ ਰੱਖ ਇਹਦੇ ਨਾਲ ਇੱਕ ਹਵੇਲੀ ਤੋਂ ਥੋੜ੍ਹਾ ਛੱਡ ਕੇ ਇੱਕ ਗੁਰਦੁਆਰਾ ਸਿੰਘ ਜਿਹੜਾ ਹੈਗਾ ਸਿੰਘ ਸਭਾ ਕਰਕੇ ਗੁਰਦੁਆਰਾ ਸੀ,
ਗੁਰਦੁਆਰਾ ਸਿੰਘ ਸਭਾ ਬਾਠਾ ਵਾਲਾ ਉਹ ਜਿਹੜਾ ਗੁਰਦੁਆਰਾ ਪਾਰਟੀਸ਼ਨ ਦੇ ਬਾਅਦ ਜਲਦੀ ਟੈਰੀਟਰੀ ਹੋ ਗਿਆ ਇਹ ਹਵੇਲੀ ਵੀ ਜਿਹੜੀ ਰੱਖ ਰਖਾਅ ਦੀ ਕਮੀ ਦੇ ਚੱਲਦਿਆਂ ਇਹਦੀਆਂ ਜਿਹੜੀਆਂ ਪਹਿਲੀਆਂ ਇੱਕ ਪਹਿਲੀਆਂ ਮੰਜ਼ਿਲਾਂ ਉੱਪਰਲੀਆਂ ਜਿਹੜੀਆਂ ਸੀ ਤਿੰਨੋਂ ਢਹਿ ਚੁੱਕੀਆਂ ਨੇ ਹੁਣ ਲਾਸਟ ਇੱਕ ਮੰਜ਼ਿਲ ਬਚ ਗਈ ਇਹਨੂੰ ਬੱਕੇ ਦਾ ਜਿਹੜਾ ਡੀਸੀ ਨਾਰੋਵਾਲ ਦੇ ਨਾਲ ਵੀ ਗੱਲਬਾਤ ਹੋਈ ਸਾਡੀ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇਹਦੇ 'ਤੇ 20 ਮਈ ਨੂੰ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਿਹੜਾ ਜਾਰੀ ਕਰਦਿਆਂ ਇਹ ਹਵੇਲੀ ਸੀਲ ਕੀਤੀ ਗਈ ਜਿਹੜੀ ਉਹਦੇ ਬਾਅਦ ਇੱਕ ਨੋਟਿਸ ਵੀ ਲਗਾਇਆ ਗਿਆ ਹਾਂ ਇੱਕ ਗਲਤੀ ਜ਼ਰੂਰ ਹੈਗੀ ਇਹਦੇ ਵਿੱਚ ਕਿ ਜਿਹੜਾ ਹਵੇਲੀ ਦੇ ਬਾਅਦ ਜਿਹੜਾ ਨੋਟਿਸ ਉਹਨਾਂ ਨੇ ਲਗਾਇਆ ਉਹਦੇ 'ਚ ਕਿਉਂਕਿ ਆਸ ਪਾਸ ਦੇ ਲੋਕ ਇਹਦੇ ਅੰਦਰ ਇੱਕ ਪ੍ਰਕਾਸ਼ਥਾਨ ਵੀ ਸੀ ਜਿਸ ਤਰ੍ਹਾਂ ਜ਼ਿਕਰ ਆ ਰਿਹਾ ਤਾਂ ਉਹਦੇ ਕਰਕੇ ਲੋਕਾਂ ਨੇ ਇਹਨੂੰ ਗੁਰਦੁਆਰਾ ਵੀ ਕਹਿਣਾ ਚਾਲੂ ਕਰ ਦਿੱਤਾ ਆਮ ਲੋਕਾਂ ਨੂੰ ਉੱਤਰ ਪਾਕਿਸਤਾਨ ਦੇ ਵਿੱਚ ਖਾਸ ਕਰਕੇ ਜਿੰਨਾ 'ਚ ਸਿੱਖ ਆਬਾਦੀ ਨਹੀਂ ਹੈ ਕਿ ਗੁਰਦੁਆਰਿਆਂ ਬਾਰੇ ਇੰਨਾ ਕਲੀਅਰ ਨਹੀਂ ਕਿ ਗੁਰਦੁਆਰਾ ਕੀ ਹੁੰਦਾ ਜਾਂ ਸਿੱਖ ਹਵੇਲੀ ਕੀ ਹੈ ਕਿ ਸਿੱਖ ਯਾਦਗਾਰਾਂ ਦੀ ਉਹਨਾਂ ਨੂੰ ਪਹਿਚਾਣ ਕਰਨਾ ਥੋੜ੍ਹਾ ਮੁਸ਼ਕਿਲ ਹੈ ਉਸ ਚਾਂਸ ਦੇ ਵਿੱਚ ਆਣ ਕੇ ਜਿਹੜੀ ਨਾਰੋਵਾਲ ਦੇ ਡੀ ਸੀ ਨੇ ਉਹਦੇ ਬਾਹਰ ਇੱਕ ਗੁਰਦੁਆਰਾ ਸ਼ਬਦ ਲਿਖ ਦਿੱਤਾ ਉਹਦੇ ਕਰਕੇ ਸ਼ਾਇਦ ਡੌਨ ਖਬਾਰ ਜਿਹੜੀ ਹੈਗੀ ਪਾਕਿਸਤਾਨ ਦੀ ਉਹਨੇ ਇਹ ਖਬਰ ਪ੍ਰਮੁੱਖਤਾ ਨਾਲ ਪ੍ਰਿੰਟ ਕੀਤੀ ਕਿ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਯਾਦਗਾਰ ਢਹਿ ਗਈ ਹੁਣ ਹਵੇਲੀ ਦਾ ਜਿਹੜਾ ਰਹਿਣ ਵਾਲੇ ਉਹਦੇ ਜਿਹੜੇ ਉੱਥੋਂ ਦੇ ਰਹਿੰਦੇ ਰਹੇ ਨੇ ਮਾਲਕ ਨੇ ਇਸ ਲਈ ਉਹਨਾਂ ਨੇ ਦੱਸਿਆ ਕਿ ਇਸ ਹਵੇਲੀ ਨੂੰ ਸਰਦਾਰਾਂ ਦੀ ਹਵੇਲੀ ਕਿਹਾ ਜਾਂਦਾ ਸੀ ਇਹਦੇ ਬਾਅਦ ਜਿਹੜੀ ਬਹੁਤ ਸਾਰੀ ਮੀਨਾਕਾਰੀ ਕੀਤੀ ਗਈ ਸੀ ਕਿ ਇਹ ਪਰਿਵਾਰ ਪਾਰਟੀਸ਼ਨ ਵੇਲੇ ਜਦੋਂ ਛੱਡ ਕੇ ਤਾਂ ਉਦੋਂ ਜਿਹੜੀ ਪਾਕਿਸਤਾਨ ਆਰਮੀ ਕਾਫੀ ਚਿਰ ਇਹਦੇ ਵਿੱਚ ਰਹੀ ਬਾਅਦ ਦੇ ਵਿੱਚ ਜਦੋਂ ਔਕਾਫ ਬੋਰਡ ਬਣਿਆ ਜਾਂ ਆਕਸ਼ਨ ਹੋਈ ਇਹਦੀ ਉਹ ਉੱਥੋਂ ਇੱਕ ਕਿਸੇ ਹੋਰ ਮਤਲਬ ਹਵੇਲੀ ਗਾਂਹ ਤੋਂ ਗਾਂਹ ਟ੍ਰਾਂਸਫਰ ਹੁੰਦੀ ਗਈ ਇਸ ਵੇਲੇ ਵੀ ਉਹਦੇ ਵਿੱਚ ਇੱਕ ਪਰਿਵਾਰ ਦਾ ਕਬਜ਼ਾ ਡੀ ਸੀ ਵੱਲੋਂ ਇੱਕ ਵਾਰਨਿੰਗ ਦਿੱਤੀ ਗਈ ਨਾਰੋਵਾਲ ਦਾ ਜਿਹੜਾ ਡਿਪਟੀ ਕਮਿਸ਼ਨਰ ਨੇ ਉਹਨਾਂ ਵੱਲੋਂ ਕਿ ਇਸ ਹਵੇਲੀ ਦੇ ਅੰਦਰ ਜਿਹੜਾ ਮਲਬਾ ਵੀ ਪਿਆ ਵਾ ਉਹਦੇ ਨਾਲ ਵੀ ਕੋਈ ਛੇੜਛਾੜ ਨਹੀਂ ਕਰੇਗਾ ਪਰ ਸਿਰਫ ਇੱਕ ਨਾਰੋਵਾਲ ਡੈਡਲਾਈਨ ਸੀ ਉਹਦੇ ਅੱਗੇ ਪਈ ਜਿਹੜੀ ਨਿਊਜ਼ ਦੇ ਵਿੱਚ ਅਤੇ ਨਾਰੋਵਾਲ ਦੇ ਇੱਕ ਗੁਰੂ ਨਾਨਕ ਮਹਿਲ ਦੇ ਕਰਕੇ ਲੋਕ ਬੜੀ ਜਲਦੀ ਝਾਂਸੇ ਦੇ ਵਿੱਚ ਆ ਗਏ ਕਿ ਸ਼ਾਇਦ ਇਹ ਗੁਰਦੁਆਰਾ ਹੈ ਜਾਂ ਇੱਕ ਸਿੱਖ ਯਾਦਗਾਰ ਸੀ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਹਵੇਲੀ ਸੀ ਜਿਹੜੀ ਸਰਾਂ ਸੀ ਕੋਈ ਜਿਹੜੀ ਢਹਿ ਦਿੱਤੀ ਗਈ ਬਾਕੀ ਉਹ ਸਭ ਨੂੰ ਸਮਝਣਾ ਚਾਹੀਦਾ ਚਾਹੇ ਉਹ ਹਿੰਦੁਸਤਾਨ ਦੇ ਵਿੱਚ ਨੇ ਚਾਹੇ ਵਿਦੇਸ਼ਾਂ 'ਚ ਬੈਠੇ ਪੰਜਾਬੀ ਨੇ ਕਿ ਇੰਨੀ ਜ਼ਿਆਦਾ ਤੁਸੀਂ ਜਦੋਂ ਵੀ ਕੋਈ ਕੋਈ ਨੈਗੇਟਿਵ ਤੁਹਾਨੂੰ ਲੱਗਦਾ ਕੋਈ ਆ ਰਿਹਾ ਕੁਛ ਉੱਧਰੋਂ ਜਾਂ ਤੁਹਾਨੂੰ ਕੋਈ ਕਿਸੇ ਕਿਸਮ ਦੀ ਗਲਤ ਜਾਣਕਾਰੀ ਕੋਈ ਵੀ ਜਾਣਕਾਰੀ ਮਿਲਦੀ ਚੰਗੀ ਜਾਂ ਮੰਦੀ ਉਹਦੀ ਪਹਿਲਾਂ ਪੜਤੋਲ ਕਰਨੀ ਚਾਹੀਦੀ ਕਿ ਉਹ ਸਹੀ ਮਹੀਨਿਆਂ ਵਿੱਚ ਜਿਹੜੀ ਉੱਥੇ ਡਿਮੋਲਿਸ਼ ਕੀਤੀ ਗਈ ਉਹ ਸਿੱਖ ਹਵੇਲੀ ਸੀ ਜਾਂ ਕੋਈ ਮੁਸਲਿਮ ਹਵੇਲੀ ਸੀ ਜਾਂ ਕੋਈ ਵਿਰਾਸਤੀ ਯਾਦਗਾਰ ਸੀ ਜਾਂ ਕੋਈ ਧਾਰਮਿਕ ਜਗ੍ਹਾ ਬਿਨਾਂ ਸੋਚੇ ਸਮਝੇ ਜਦੋਂ ਅਸੀਂ ਇਸ ਤਰੀਕੇ ਦਾ ਪ੍ਰਚਾਰ ਸ਼ੁਰੂ ਕਰ ਦਿੰਦੇ ਹਾਂ ਕਿ ਗੁਰਦੁਆਰਾ ਢਹਿ ਗਿਆ ਉਹਨਾਂ ਦਾ ਦੋਵਾਂ ਕੰਟਰੀਆਂ ਦੇ ਜਿਹੜੇ ਸੰਬੰਧ ਨੇ ਉਹਨਾਂ 'ਤੇ ਬੜਾ ਫਰਕ ਪੈਂਦਾ ਕਾਰੋਬਾਰ ਨਾਰੋਵਾਲ 'ਚ ਕਰਤਾਰਪੁਰ ਕੋਰੀਡੋਰ ਬਣ ਰਿਹਾ ਉਹਨੂੰ ਲੈ ਕੇ ਪਾਕਿਸਤਾਨ ਜਿਸ ਸ਼ਿੱਦਤ ਨਾਲ ਕੰਮ ਕਰ ਰਿਹਾ ਉਹਦੇ 'ਚ ਵੀ ਜਿਹੜੇ ਹੈਗੇ ਨੇ ਲੋਕ ਬੜੇ ਚਿਰ ਤੋਂ ਅਰਦਾਸਾਂ ਕਰ ਰਹੇ ਸੀ ਕਿਤੇ ਨਾ ਕਿਤੇ ਇਹੋ ਜਿਹੇ ਕੰਮਾਂ ਦੇ ਵਿੱਚ ਵੀ ਥੋੜ੍ਹੀ ਢਾਹ ਲੱਗਦੀ ਥੋੜ੍ਹਾ ਜਿਹਾ ਇੱਕ ਨਵਾਂ ਇਹ ਜਿਹੜਾ ਪ੍ਰੋਪੇਗੰਡਾ ਉਹਨੂੰ ਵੀ ਨੁਕਸਾਨ ਪਹੁੰਚਾਉਂਦਾ ਤਾਂ ਅਸੀਂ ਅਜੀਤ ਵੱਲੋਂ ਇਹੀ ਮੰਗ ਕਰਦੇ ਸਭ ਨੂੰ ਅੱਗੇ ਕਿ ਜਦੋਂ ਵੀ ਕੋਈ ਇਹੋ ਜਿਹੀ ਖਬਰ ਹੁੰਦੀ ਪੂਰੀ ਪੜਤਾਲ ਕਰਕੇ ਫਿਰ ਤੁਸੀਂ ਉਹਦੇ ਵਿਰੁੱਧ ਕੋਈ ਵੀ ਬਿਆਨਬਾਜ਼ੀ ਜਿਹੜੀ ਕਰਨੀ ਹੈ ਜਾਂ ਡਿਮਾਂਡ ਵੀ ਕਰਨੀ ਪਾਕਿਸਤਾਨ ਕੋਲ ਫਿਰ ਉਹਦੀ ਇਹ ਪੜਤਾਲ ਕਰ ਲਓ ਕਿ ਵਾਕਈ ਸਾਡੀ ਕੋਈ ਉੱਥੇ ਗੁਰਦੁਆਰਾ ਜਾਂ ਕੋਈ ਇਹੋ ਜਿਹੀ ਯਾਦਗਾਰ ਸੀ ਉਹ ਤੋਂ ਬਾਅਦ ਇਹੋ ਜਿਹੇ ਬਿਆਨ ਕੀਤੇ ਜਾਣ ਸੋ ਇਤਿਹਾਸਕਾਰਾਂ ਅਤੇ ਮੋਤਵਾਰਾਂ ਵੱਲੋਂ ਦਿੱਤੀ ਗਈ ਇਸ ਜਾਣਕਾਰੀ ਅਨੁਸਾਰ ਢਹਿ ਚੁੱਕੀ ਇਸ ਹਵੇਲੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਕੋਈ ਸੰਬੰਧ ਨਹੀਂ ਹੈ ਉੱਥੇ ਹੀ ਲਗਾਤਾਰ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਦੋਹਾਂ ਮੁਲਕਾਂ ਵੱਲੋਂ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਵਿਰੁੱਧ ਕਾਰਵਾਈ ਵਿੱਢਣ ਦੀ ਤਜਵੀਜ਼ ਦਿੱਤੀ ਜਾ ਰਹੀ ਹੈ ਇਸ ਖਬਰ ਸੰਬੰਧੀ ਹੋਰ ਅਪਡੇਟ ਦੇ ਲਈ ਤੁਸੀਂ ਵੇਖਦੇ ਰਹੋ ਅਜੀਤ ਵੈਬ ਟੀਵੀ